ਆ ਇੱਕ ਵੀਡੀਓ ਅੱਜ ਸਵੇਰ ਤੋਂ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਵਿੱਚ ਲੋਕ ਕਹਿ ਰਹੇ ਨੇ ਕਿ ਡੈਮ ਦੇ ਸਾਰੇ ਗੇਟ ਖੋਲ ਦਿਓ, ਲੋਕ ਆਪੇ ਰੁੜ ਕੇ ਅੱਗੇ ਚਲੇ ਜਾਣਗੇ, ਨਾ ਰਹੇਗਾ ਬਾਂਸ ਨਾ ਵੱਜੇਗੀ ਬਾਂਸਰੀ। ਫਿਰ ਸਾਰੇ ਹੱਸ ਪੈਂਦੇ ਨੇ। ਇਹ ਵੀਡੀਓ ਰਾਜਸਥਾਨ ਦੇ ਜਵਾਈ ਡੈਮ ਦੀ ਹੈ, ਜਿੱਥੇ ਦਾ ਹੋਰ ਵਿਧਾਨ ਸਭਾ ਇਲਾਕੇ ਦਾ ਬੀਜੇਪੀ ਦਾ ਵਿਧਾਇਕ ਬੋਲਦਾ ਦੱਸਿਆ ਜਾ ਰਿਹਾ ਹੈ। ਇਹ ਹੈ ਬੀਜੇਪੀ ਦੀ ਸੋਚ। ਪੰਜਾਬ ਵਿੱਚ ਵੀ ਇਹਨਾਂ ਦੀ ਇਹੀ ਸੋਚ ਨੇ ਪੰਜਾਬ ਨੂੰ ਡੋਬਿਆ। सब पूरा एक साथ में खोल के पूरा आगे वाले चले जाएंगे। अभी न रहेगा बात न बचेगी मसूरी।